ਦੋ ਬੇਲੀ ਸੀ ਤੇ ਕੰਮ ਤੋਂ ਆਏ ਨੌਕਰੀ ਤੋਂ। ਤੇ ਜਦੋਂ ਆ ਕੇ ਦੇਖਿਆ ਬਿਲਡਿੰਗ ਦੇ 10ਵੇਂ ਫਲੋਰ ਤੇ ਜਾਣਾ, ਦੇਖਿਆ ਤੇ ਬਿਜਲੀ ਕੋਈ ਨਾ, ਲਿਫਟ ਬੰਦ। ਬੜੇ ਪਰੇਸ਼ਾਨ ਹੋਏ ਵੀ ਹੁਣ ਐਡੇ ਦੂਰ ਆਪਾਂ ਕਿੱਦਾਂ ਜਾਵਾਂਗੇ। ਸਾਹਿਬ ਨੇ ਸੋਚਿਆ ਵੀ ਹੌਸਲਾ ਕਰਕੇ ਹੁਣ ਜਾਣਾ ਤਾਂ ਪੈਣਾ ਹੀ ਹੈ। ਇੱਕ ਕਹਿੰਦਾ ਮੈਂ ਤੈਨੂੰ ਮਜ਼ਾਹੀਆ ਕਿੱਸਾ ਸੁਣਾਉਣਾ, ਤੂੰ ਮੈਨੂੰ ਕੋਈ ਦੁਖੀ ਕਿੱਸਾ ਸੁਣਾਈ, ਆਪਾਂ ਉੱਥੇ ਪਹੁੰਚ ਜਾਣਾ। ਕਹਿੰਦੇ ਜੀ ਚਲੋ ਠੀਕ। ਜਿਹਨੇ ਮਜ਼ਾਹੀਆ ਕਿੱਸਾ ਸੁਣਾਉਣਾ ਸੀ ਉਹ ਮਜ਼ਾਹੀਆ ਕਿੱਸਾ ਸੁਣਾਉਣਾ ਸ਼ੁਰੂ ਉਹਨੇ ਕੀਤਾ, ਤੁਰ ਪਏ। 8ਵੀਂ ਮੰਜ਼ਿਲ ਤੇ ਗਏ ਤੇ ਉਹਦਾ ਕਿੱਸਾ ਮੁੱਕ ਗਿਆ। ਉਹ ਹੁਣ ਦੂਸਰੇ ਨੂੰ ਕਹਿੰਦਾ ਲੈ ਹੁਣ ਤੂੰ ਕੋਈ ਦੁਖੀ ਜਿਹਾ ਕਿੱਸਾ ਸੁਣਾ। ਕਹਿੰਦਾ ਕਿੱਸਾ ਤਾਂ ਮੇਰਾ ਦੁਖੀ ਆ ਪਰ ਤੂੰ ਸੁਣ ਕੇ ਰੋਣ ਲੱਗ ਪੈਣਾ। ਉਹ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਰੋਂਦਾ, ਤੂੰ ਸੁਣਾ। ਕਹਿੰਦਾ ਲੈ ਫਿਰ ਸੁਣ। ਕਹਿੰਦਾ ਕਮਰੇ ਦੀ ਚਾਬੀ ਥੱਲੇ ਹੀ ਰਹਿ ਗਈ।